بسم اللہ الرحمن الرحیم، الحمدللہ رب العالمین، السلام علیکم دوستو۔ دوستو انہیں ایک دوست نے پائی بھی سمجھ لو تے انہاں دا ایک کمنٹ آیا، عمران بھائی اچا بولیا کرو۔ میں بھائی پوری کوشش کروں گا کہ اچا بولاں، اگے میں بولنا وا تے اتھے میرے نال دے سندے نے، وہ کہہ رہے مٹھا بولیا کر۔ چلو خیر دوستو، یہ ویڑی فروخت ہو چکی ہے، پھر میں تم پہلے دس دیا، ویڑی فروخت ہو چکی ہے تقریباً ایک مہینہ دے قریب ہو گیا، لیکن ابھی ویڈیو یہ اپلوڈ چوائی دی نہیں کر سکے۔ وہ وجہ دو نے، پہلی وجہ کہ ویڈیو بہت لمبی ہو گئی سی، 20 منٹ دی تقریباً ویڈیو، تو تھی جان دیو کہ واٹس اپ تو ویڈیو 20 منٹ دی نہیں آتی، اور کسی بھی سافٹ ویئر تو لنک تو ڈاؤن لوڈ کر کے اس طرح ڈاؤن لوڈ، یہ ویڈیو ڈاؤن لوڈ ہوتی نہیں سی، بھی یہ تقریباً 2 GB کی ویڈیو سی، ویڈیو آتی نہیں سی، بڑی مشکل ویڈیو یعنی کہ میرے تک پہنچی سی، پھر اپلوڈ نہیں سی ہوتی، نیٹ کا بہت مسئلہ سی۔ اس تو بعد دوستو کہ جڑے پھر چلو چلی گئی سی، یہ بنائی سی انہیں بھائی واسطے، انہوں نے وکھانے واسطے، لیکن پھر انہوں نے بھی نہیں جا سکی، تے انہوں نے بھی کیا سی بھائی جی نہ دودھ ویڑی تھلے بچی سو، مگر چنگی بچی سو، مگر پہلن ویڑی سی جی، تقریباً میرا خیال ہے ادو دیتی سی 160,000 یا 165,000 یا 170,000 دی، من یاد نہیں ہے، تقریباً ایتھے یہ ویڑی دیتی سی کنفرم، من یاد نہیں کتنے دی انہوں نے فائنل ہوئی سی ویڑی، تے اللہ پاک انہوں دے نصیب کرے جی، بالکل 171,000 دی میرا خیال ہے ویڑی گئی سی، ایتھے ہی رینج کوئی ہزار دو اگے پیچھے ہو سکتا ہے کیونکہ مہینہ ہو گیا، مال کافی آندا جاندا ہے، اتنی کنفرم یاد نہیں رہندا پیمنٹ۔ دوستو ویڑی بہت اچھی سی، بہت اچھی سی، اللہ پاک انہوں دے نصیب کرے، انہوں نے چگنی پینی دے جی، اچھی چنگی سی پیچھے، مگر مثلاً ایک گاں نہیں سی جی، یہ 2 گاواں سن، جس گاں مگر وچھی ہوندی اسی 2 گاواں گنے، وہ وجہ وچھی چنگی ہوگی دوستو 4-5 مہینے سانبھ لو، 50-60,000 کتنے نہیں گیا وچھی کا، مطلب 50-60,000 جانور کی قیمت چوں کڈو، پیچھے 1-1.25 لاکھ بھی نہیں بچتا، گاں تے 1-1.25 لاکھ گاں دے دودھ چنگا دینے والی گاں تے مہنگی نہیں نظر آتی۔ اس تو علاوہ دوستو جیندے مال کوئی گھاٹا نہیں، خیر ہونی چاہیے، جیاں چ مال چ خیر ہوئے کوئی مسئلہ نہیں۔ دوستو یہ انہاں کول پہنچ گئی سی، اللہ انہاں نصیب کرے، میں کہ چلو پہ یہ ویڈیو اپنے چینل تے لا دیئے، یادگار ہے، چلو یاد رہندا ہے، چینل تے جڑی ویڈیو ہوے دی وہ سیو ہوے دی، موبائل ڈیلیٹ ہو جاندی، ڈیلیٹ کر دی دی اگے پیچھے ہو جاندی ویڈیو، تے انشاءاللہ اپنی پوری کوشش کراں دے نال دی نال ویڈیو اپلوڈ کردے رہیے، تہانوں جانور سب دکھاندے رہیے۔ دوستو اے بھائی نے سمندری دے کول تقریباً اتھے یہ گاں گئی سی۔ دوستو میرا نام عمران اسلم وڑیچ، میں بیسیکلی سعودی عربیہ دے شہر جدہ ہونا، البوادی طریق مدینہ، جڑے دوست سعودی عربیہ رہے نے یا ہے نے وہ جانتے ہونے، جدہ البوادی، میں زیادہ اتھوں ہی ویڈیو اپلوڈ کرنا، میرا شوق ہے، میرا کام ہے، میرا کاروبار ہے، میرا سب کچھ، سمجھو کہ سب کچھ ہی جانور نے، شوق تو علاوہ دوستو یہ کام نہیں ہوتا، کوئی بھی بندہ نہیں کر سکتا، تو فائدہ بھی ہے، محنت کرو کسی بھی کام میں دن رات، میں کام اور کرنا، میں جفالی دی کمپنی بوش وہ میں جاب کرنا، لیکن میں سارا دن ہوں بھی میں کمپنی چ، لیکن میرا کام ہی ہے ویڈیو بنانا، ویڈیو اپلوڈ کرنا، تے لوگاں نال گپ شپ لانا، فارمر نال رابطہ کرنا، آئی صاحب نوں بھیجنا، اتنے چاچو رن بھیجنا، فلانی جگہ مال ہے، فلانے بندے کول مال ہے، لے آؤ ویکھو چیک کرو جو وہ پاس کرو لے لو، یا جنہاں لوگاں نال مال چاڑنے کافی لوگ رابطہ کرتے ہیں، انہاں نال گپ شپ لانی، لینا دینا دوستو نصیب ہے۔ تے دوستو انشاءاللہ ایک ماجے ایک چھوٹی وہی ویڈیو اج یا کل میں اپلوڈ ضرور کراں گا، تے امید ہے دل خوش ضرور ہوے گا تہاڈا۔ دوستو اپنے چینل مویشی منڈی ٹی وی نو ضرور لائک سبسکرائب کر لو، تاکہ تہاڈے تک ساڈی مزید ویڈیوز جانوراں دی پہنچدیاں رہن، انشاءاللہ اچھے تو اچھا جانور دوستو تہاڈوں وکھان دے، لینا دینا مقدر ہے، نصیب ہے، اس چیزاں نو دوستو تسی بھی سمجھ دے، جو نصیب ہے انہوں ملدا ہے، ملدا ہے نصیب جے،
ਅਜ਼ਮਾ ਕੇ ਵੇਖ ਲਿਓ, ਕੋਈ ਕਿਸੇ ਦੇ ਨਸੀਬ ਨਹੀਂ ਬਣਾ ਸਕਦਾ। ਨਸੀਬ ਬਣਦੇ ਹੁੰਦੇ ਤਾਂ ਮਾਪੇ ਆਪਣੀ ਔਲਾਦ ਦੇ ਬਣਾ ਲੈਂਦੇ। ਹਰ ਮਾਂ ਬਾਪ ਦਾ ਦਿਲ ਕਰਦਾ ਮੇਰਾ ਪੁੱਤਰ ਵਜ਼ੀਰ ਆਜ਼ਮ ਲੱਗੇ, ਮੇਰਾ ਬੇਟਾ ਬਾਦਸ਼ਾਹ ਬਣੇ। ਲੇਕਿਨ ਦੋਸਤੋ, ਮਿਹਨਤ ਬੜੀ ਅੱਛੀ ਚੀਜ਼ ਦੀ, ਮਿਹਨਤ ਕਰੋ ਜਿਸ ਕੰਮ ਵਿੱਚ ਹੀ ਤੁਸੀਂ ਦਿਲਚਸਪੀ ਰੱਖਦੇ ਹੋ। ਅਤੇ ਦੋਸਤੋ, ਕੰਮ ਬੁਰਾ ਨਹੀਂ। ਕਦੀ ਇਹ ਕੰਮ ਸੀ ਗਰੀਬਾਂ ਦਾ, ਮਾਲ ਡੰਗਰ ਵਾਲਾ, ਮਵੇਸ਼ੀਆਂ ਵਾਲਾ, ਜ਼ਮੀਂ ਭਾਂਡਾ, ਹਵਾਈ ਰਾਈ, ਯੇ ਵੋ। ਹੁਣ ਕੰਮ ਅਮੀਰਾਂ ਕੋਲ ਚਲਾ ਗਿਆ। ਉਹਦੀ ਵਜ੍ਹਾ ਦੋਸਤੋ, ਜਿੰਨੇ ਵੱਡੇ ਪੈਸੇ ਵਾਲੇ ਨੇ, ਬਿਜ਼ਨਸਮੈਨ ਨੇ, ਉਹ ਡੇਅਰੀ ਫਾਰਮ ਬਣਾ ਰਹੇ ਨੇ। ਹਰ ਬੰਦਾ ਇਸ ਫੀਲਡ 'ਚ ਆ ਰਿਹਾ, ਪੋਲਟਰੀ ਫਾਰਮ ਦਾ ਅੱਗੇ ਬੇੜਾ ਗਰਕ ਹੋ ਗਿਆ, ਹੁਣ ਡੇਅਰੀ ਫਾਰਮ ਵਾਲੇ ਪਾਸੇ ਨੇ। ਕੁਝ ਬਣਾ ਕੇ ਛੱਡ ਰਹੇ ਨੇ। ਕਿਉਂ ਦੋਸਤੋ? ਉਹਦੀ ਵਜ੍ਹਾ ਬਹੁਤ ਨੇ। ਡੇਅਰੀ ਫਾਰਮ ਕਿਉਂ ਫਲਾਪ ਹੁੰਦੇ ਨੇ? ਦੋਸਤੋ, ਜਿਸ ਕੰਮ ਦੇ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਉਹਦਾ ਅੱਗਾ ਪਿੱਛਾ ਲੈ ਲਓ, ਯਾਨੀ ਕਿ ਉਹਦੇ ਬਾਰੇ ਇਨਫਾਰਮੇਸ਼ਨ ਲੈ ਲਓ, ਬਿਹਤਰੀ ਰਵੇ ਦੀ, ਫਾਇਦਾ ਰਵੇ ਦਾ। ਉਸ ਕੰਮ ਵਿੱਚ ਇੰਟਰਸਟ ਰੱਖੋ ਪੂਰੀ ਪੂਰੀ, ਉਹਦੇ ਨਫ਼ਾ, ਉਹਦਾ ਨੁਕਸਾਨ, ਉਹਦਾ ਬਿਮਾਰੀਆਂ, ਉਹਦੇ ਮੁਸ਼ਕਿਲਾਂ, ਉਹਦੀਆਂ ਪਰੇਸ਼ਾਨੀਆਂ ਤੁਹਾਨੂੰ ਪਤਾ ਹੋਵੇ। ਹਰ ਮਸਲੇ ਦਾ ਦੋਸਤੋ ਹੱਲ ਹੈ, ਠੀਕ ਹੈ? ਜਦੋਂ ਤੁਹਾਨੂੰ ਉਹਦਾ ਹੱਲ ਨਹੀਂ ਪਤਾ ਹੋਵੇ ਤਾਂ ਤੁਸੀਂ ਨੁਕਸਾਨ ਹੈ ਜਾਂਦੇ। ਅਤੇ ਕੋਈ ਵੀ ਬਿਮਾਰੀ ਹੈ, ਜਾਨਵਰ ਦੀ ਬੇਸ਼ੱਕ, ਛੋਟੀ ਤੋਂ ਛੋਟੀ ਕਰ ਲਓ, ਜੇ ਜਿਤਨਾ ਉਹਨੂੰ ਜਲਦੀ ਕੰਟਰੋਲ ਕਰੋ ਤਾਂ ਕੰਟਰੋਲ ਹੋ ਜਾਏ ਜੀ। ਹਰ ਬਿਮਾਰੀ ਦਾ ਹੱਲ ਜੇ ਹਰ ਮਸਲੇ ਦਾ ਹੱਲ ਹੈ। ਮੈਂ ਕਹਾਂਗੇ ਜਾਨਵਰਾਂ ਨੂੰ ਬਿਮਾਰੀ ਨਹੀਂ ਲੱਗਦੀ, ਮਸਲੇ ਮਸਾਇਲ ਨਹੀਂ ਆਉਂਦੇ, ਡੇਅਰੀ ਫਾਰਮ ਵਿੱਚ ਪਰੇਸ਼ਾਨੀਆਂ ਨਹੀਂ ਆਉਂਦੀਆਂ, ਸਭ ਕੁਝ ਆਉਂਦਾ ਜੇ। ਦੋਸਤੋ, ਮੇਰੇ ਕੋਲ ਇੱਕ ਬੰਦਾ ਕੰਮ ਕਰਦਾ ਸੀ, ਨਜ਼ਰ ਰਿਹਾਨ, ਸਾਡਾ ਕੋਈ ਦੋਸਤ ਹਜਾਤਪੁਰ ਦਾ ਹੈ, ਜੇ ਸੁਣ ਰਿਹਾ ਹੋਵੇ ਤਾਂ ਉਹਨੂੰ ਜਾਣਦਾ। ਅਤੇ ਉਹ ਇੱਕ ਗੱਲ ਕਰਦਾ ਸੀ, ਕਹਿੰਦਾ ਸੀ ਕਿ ਪਹਿਲੇ ਸਾਲ ਹੱਟੀ ਨਹੀਂ, ਬਲਕਿ ਉਹ ਗੱਲ ਇਹ ਕਰਦਾ ਸੀ, ਪਹਿਲੇ ਸਾਲ ਚੱਟੀ, ਦੂਜੇ ਸਾਲ ਹੱਟੀ, ਤੀਜੇ ਸਾਲ ਖੱਟੀ। ਅਤੇ ਲੇਕਿਨ ਦੋਸਤੋ, ਮੈਂ ਅਜ਼ਮਾਇਆ ਖੱਟੀ ਜਿਹੜੀ ਨਾ, ਖੱਟੀ ਮਤਲਬ ਕੋਈ ਫਾਇਦਾ ਕਿ ਪਹਿਲੇ ਸਾਲ ਤੁਹਾਡਾ ਜਿਹੜਾ ਹੈ ਦੋਸਤੋ, ਤੁਸੀਂ ਇੱਕ ਨੁਕਸਾਨ ਥੋੜ੍ਹਾ ਜਿਹਾ, ਤੁਸੀਂ ਪੇਮੈਂਟ ਪੈਸਾ ਇਨਵੈਸਟ ਕਰਨਾ, ਇਨਵੈਸਟ ਕਰਨਾ, ਫਾਰਮ ਲੈਣਾ, ਜਾਨਵਰ ਲੈਣਾ ਨੇ, ਬਹੁਤ ਕੁਝ। ਅਤੇ ਉਸ ਤੋਂ ਬਾਅਦ ਦੋਸਤੋ, ਦੂਸਰੇ ਸਾਲ ਤੁਹਾਨੂੰ ਤਕਰੀਬਨ ਤੁਸਾਂ ਹੋਰ ਇਨਵੈਸਟ ਕਰਨਾ ਆਪਣਾ, ਯਾਨੀ ਕਿ ਨਿਜ਼ਾਮ ਬਣਾਉਣ ਵਾਸਤੇ ਬਹੁਤ ਪੈਸਾ ਲਾਉਣਾ ਪੈਂਦਾ ਦੋਸਤੋ, ਇੱਕ ਵਾਰੀ ਆਪਣੇ ਪੈਰ ਜਮਾਉਣ ਵਾਸਤੇ। ਤੀਜੇ ਸਾਲ ਖੱਟੀ ਸ਼ੁਰੂ ਹੁੰਦੀ, ਤੀਸਰੇ ਸਾਲ ਖੱਟੀ ਜਾਨਵਰ, ਕੁਝ ਸੋਚੋ ਅਤੇ ਵੇਖੋ ਕਿਵੇਂ ਸ਼ੁਰੂ ਹੁੰਦੀ। ਤੁਹਾਡੇ ਕੁਝ ਜਾਨਵਰ ਬੱਚੇ ਦਿੱਤੇ ਹੁੰਦੇ ਨੇ, ਉਹ ਰਲ ਜਾਂਦੇ ਨੇ, ਕੁਝ ਜਾਨਵਰ ਤਿਆਰ ਹੋ ਜਾਂਦੇ ਨੇ, ਬਹੁਤ ਸਾ ਯਾਨੀ ਕਿ ਚੀਜ਼ਾਂ ਸੋਚਿਆ ਜਾਏ ਤਾਂ, ਯਾਨੀ ਕਿ ਅਤੇ ਮਿਹਨਤ ਨਾਲ ਹੈ ਦੋਸਤੋ, ਕਿ ਮਿਹਨਤ ਕਰਨੀ ਪੈਂਦੀ ਹੈ, ਇੱਕ ਦਿਨ ਦਾ ਨਹੀਂ ਕਿ ਪ੍ਰੋਜੈਕਟ ਕੇ ਇੱਕ ਦਿਨ ਕਰ ਲਓ ਅਤੇ ਸ਼ਾਮ ਨੂੰ ਥੋੜ੍ਹਾ ਬਾਲਾ, ਨਫ਼ਾ ਨੁਕਸਾਨ ਹਰ ਕੰਮ ਵਿੱਚ ਹੈ ਦੋਸਤੋ। ਮਿਹਨਤ ਅੱਛੀ ਚੀਜ਼ ਹੈ, ਕਰਨੀ ਚਾਹੀਦੀ ਜਿਹੜੇ ਕੰਮ, ਜਿਹੜਾ ਫੀਲਡ ਹੈ। ਹੁਣ ਤਾਂ ਇਹ ਦੋਸਤੋ ਪ੍ਰੋਫੈਸ਼ਨਲ ਹੋ ਗਿਆ, ਡੇਅਰੀ ਦਾ ਕੰਮ, ਜਾਨਵਰਾਂ ਦਾ ਕੰਮ, ਬਹੁਤ ਸੇ ਪੜ੍ਹੇ ਲਿਖੇ ਬੰਦੇ ਇਸ ਫੀਲਡ 'ਚ ਆ ਗਏ। ਪਹਿਲੇ ਛੱਡ ਦਿੱਤਾ ਸਾਡੇ, ਹੁਣ ਦੁਬਾਰਾ ਆ ਰਹੀ ਆਵਾਮ। ਠੀਕ ਹੈ, ਅੱਛੀ ਚੀਜ਼ ਹੈ, ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਜੀ, ਹੱਕ ਹਲਾਲ ਤਰੀਕੇ ਨਾਲ ਕਰਨੀ ਚਾਹੀਦੀ। ਦੋਸਤੋ, ਇਸ ਵੈੜੀ ਦੀ ਫਿਰ ਮੈਂ ਕੋਈ ਦੋਸਤਾਂ ਨੂੰ ਡਿਟੇਲ ਦੱਸਦੇ ਹਾਂ। ਪਹਿਲਾਂ ਵੈੜ ਸੀ ਦੋਸਤੋ, ਮੂੰਹ 'ਚ ਚੋਗੀ ਸੀ, ਸਾਡੇ ਕੋਲ ਹੀ ਸੂਈ ਸੀ ਅਤੇ ਵੱਛੀ ਦਿੱਤੀ ਸੀ, ਵੇਚ ਦਿੱਤੀ ਸੀ ਦੋਸਤੋ। ਇਹਨੂੰ ਇੱਕ ਮਹੀਨਾ ਹੋ ਗਿਆ ਗਈ ਨੂੰ, ਵੀਡੀਓ ਅਪਲੋਡ ਨਹੀਂ ਕਰ ਸਕੇ, ਮਾਜ਼ਰਤ। ਇਨਸ਼ਾਅੱਲਾ ਪੂਰੀ ਕੋਸ਼ਿਸ਼ ਕਰਾਂ ਦੇ ਜਾਨਵਰਾਂ ਦੀ ਵੀਡੀਓ ਅਪਲੋਡ। ਦੋਸਤੋ, ਥੋੜ੍ਹੀ ਜਿਹੀ ਚਵਾਈ ਇਹਦੀ ਮੁਸ਼ਕਲ ਸੀ, ਉਹਦੀ ਵਜ੍ਹਾ ਦੋਸਤੋ ਨਜ਼ਰ ਆ ਰਿਹਾ ਉਹਦਾ ਲੋਹ ਪਈ ਸੀ ਵੈੜੀ ਨੂੰ ਥੋੜ੍ਹੀ ਬਹੁਤ। ਸੱਜਰੀ ਸੂਈ ਸੀ, ਇੱਕ ਦੋ ਦਿਨਾਂ ਦੀ ਵੈੜ ਸੂਈ ਸੀ ਅਤੇ ਇੱਕ ਦਿਹਾੜ ਦੋ ਦਾ ਜਾਨਵਰ ਜਿਹੜਾ ਸੂਈ ਹੁੰਦਾ ਲੋਹ ਸ਼ੋ ਪੈ ਜਾਂਦੀ। ਅਤੇ ਦੋਸਤੋ, ਆਪਣੇ ਜਾਨਵਰਾਂ ਨੂੰ ਮਸਾਲਾ ਵਗੈਰਾ ਦਿੰਦੇ ਰਵਿਆ ਕਰੋ, ਬਾਦੀ ਮੱਲੀ ਬਾਦੀ ਤੂੰ ਜਾਨਵਰ ਬਾਜਾਂ। ਅਤੇ ਬਹੁਤ ਸੀਗੀਆਂ ਚੀਜ਼ਾਂ ਨੇ ਦੋਸਤੋ, ਇਨਸ਼ਾਅੱਲਾ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਦਾ ਰਹਾਂਗਾ। ਕੋਈ ਵੀ ਚੀਜ਼, ਕੋਈ ਵੀ ਗੱਲ ਦੋਸਤੋ ਪੁੱਛਣੀ ਹੋਵੇ, ਤੁਸੀਂ ਵਟਸਐਪ 'ਤੇ, ਈਮੋ 'ਤੇ, ਮੈਸੰਜਰ 'ਤੇ, ਫੇਸਬੁੱਕ 'ਤੇ ਰਾਬਤਾ ਕਰ ਸਕਦੇ ਹੋ ਮੇਰੇ ਨਾਲ। ਕਮੈਂਟ 'ਤੇ ਵੀ ਮੈਂ ਇਨਸ਼ਾਅੱਲਾ ਜਵਾਬ ਜਿੰਨਾ ਕੁ ਦੇ ਸਕਿਆ ਮੈਂ ਦਿੰਦਾ ਰਹਾਂਗਾ। ਬਿਹਤਰ ਹਾਲੇ ਵਟਸਐਪ 'ਤੇ ਤੁਸੀਂ ਰਾਬਤਾ ਕਰ ਲਓ, ਈਮੋ 'ਤੇ ਕਰ ਲਓ। ਦੋਸਤੋ, ਮੇਰੇ ਵਟਸਐਪ 3 ਨੰਬਰ ਨੇ, ਮੈਂ ਤਿੰਨੋਂ ਤੁਹਾਨੂੰ ਲਿਖਾ ਦਿੰਦਾ, 0341-692-3205। ਇਹ ਦੋਸਤੋ ਟੈਲੀਨਾਰ ਦਾ ਨੰਬਰ ਹੈ, ਕਾਲ ਕਰਨੀ ਹੋਵੇ ਤਾਂ ਹਾਈ ਸਾਹਿਬ ਇਹਨੇ ਅਟੈਂਡ ਕਰਦੇ ਨੇ। ਕਿਉਂਕਿ ਸੋਦੀਆ 'ਚ ਮੈਂ ਹੁੰਦਾ, ਮੈਂ ਸਿਰਫ ਵਟਸਐਪ ਯੂਜ਼ ਕਰਨਾ, ਉਹਦੀ ਵਜ੍ਹਾ ਇਹ ਦੋਸਤੋ ਹਾਜ ਸਾਹਿਬ ਵਡੇਰੇ ਆਦਮੀ ਨੇ
ਅਤੇ ਉਹ ਯਾਨੀ ਕਿ ਵਟਸਐਪ, ਈਮੋ, ਮੈਸੰਜਰ ਜਾਂ ਨੈੱਟ ਵਗੈਰਾ ਇਤਨਾ ਨਹੀਂ ਯੂਜ ਕਰਦੇ, ਨਾ ਕਰ ਸਕਦੇ। ਦੂਸਰਾ ਨੰਬਰ ਹੈ 0 3 0 8 96 36 90। ਮੈਂ ਦੁਬਾਰਾ ਦੋਸਤੋ ਨੰਬਰ ਦੱਸ ਦਿੰਦਾ, ਠੀਕ ਹੈ, 0 3 4 1 6 9 2 3 2 0 5। ਜੈਸ ਦਾ ਨੰਬਰ ਹੈ ਦੋਸਤੋ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ, 0 3 00 8 9 6 3 6 9 0। ਦੋਸਤੋ ਇਹ ਵਟਸਐਪ ਵੀ, ਇਹਨਾਂ 'ਤੇ ਈਮੋ ਵੀ ਬਣੀ ਪਈ ਦੋਸਤੋ, ਇਹਨਾਂ 'ਤੇ ਤੁਸੀਂ ਰਾਬਤਾ ਕਰ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ ਸਾਡਾ ਇੱਕ ਫੇਸਬੁੱਕ ਗਰੁੱਪ ਹੈ, ਉਹ ਤਕਰੀਬਨ 4 ਸਾਲ ਤੋਂ ਬਣੇ ਆ। ਇੱਕ ਫੇਸਬੁੱਕ ਪੇਜ ਹੈ, ਸਾਡੀ ਫੇਸਬੁੱਕ ID ਹੈ। ਜ਼ਿਆਦਾਤਰ ਦੋਸਤੋ ਅਸੀਂ ਉਹਦੇ 'ਤੇ ਮਾਲ ਅਪਲੋਡ ਕਰਦੇ ਸਾਂ, ਕਰਦੇ ਐਵਾਂ ਉੱਧਰ, ਠੀਕ ਹੈ। ਤੁਸੀਂ ਉੱਥੋਂ ਸਾਨੂੰ ਫਾਲੋ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ, ਸਾਨੂੰ ਸਾਡੀ ਮਾਲੂਮਾਤ ਹੋਰ ਵੀ ਉੱਥੋਂ ਲੈ ਸਕਦੇ ਹੋ। ਉਸ ਤੋਂ ਇਲਾਵਾ ਵੀ ਉੱਥੇ ਬਹੁਤ ਸਾਰੇ ਲੋਕ ਮਾਲ ਅਪਲੋਡ ਕਰਦੇ ਰਹਿੰਦੇ ਹਨ ਫੇਸਬੁੱਕ ਗਰੁੱਪ 'ਤੇ। ਹੋਰ ਵੀ ਜਾਨਵਰਾਂ ਦੇ ਮੁਤਲਕ ਦੋਸਤੋ ਉੱਥੇ ਕਾਫੀ ਰਹਿਨੁਮਾਈ ਮਿਲਦੀ ਜਾਂਦੀ, ਤੁਸੀਂ ਚੈੱਕ ਕਰੋ ਅਤੇ ਉਹ ਕਿਵੇਂ ਤੁਸੀਂ ਉੱਥੇ ਪਹੁੰਚ ਸਕਦੇ ਹੋ। ਦੋਸਤੋ ਡਿਸਕ੍ਰਿਪਸ਼ਨ ਹੈ ਦੋਸਤੋ, ਮੈਂ ਆਪਣੇ ਨੰਬਰ ਵੀ ਲਿਖ ਦਿੱਤੇ ਨੇ, ਅਤੇ ਫੇਸਬੁੱਕ ਲਿੰਕਸ ਜਿਤਨੇ ਨੇ ਮੈਂ ਉੱਥੇ ਲਾ ਦਿੱਤੇ ਨੇ, ਉੱਥੋਂ ਤੁਸੀਂ ਜਾ ਕੇ ਅਤੇ ਸਾਡੇ ਤੱਕ ਪਹੁੰਚ ਸਕਦੇ ਹੋ। ਦੋਸਤੋ ਸਾਡੀ ਜਿਹੜੀ ਲੋਕੇਸ਼ਨ ਹੈ, ਜ਼ਿਲ੍ਹਾ ਸਰਗੋਧਾ, ਚੱਕ ਹਯਾਤਪੁਰ। ਉਸ ਤੋਂ ਇਲਾਵਾ ਦੋਸਤੋ ਬੇਰਾ ਇੰਟਰਚੇਂਜ, ਸਾਲਮ ਇੰਟਰਚੇਂਜ, ਬਲਵਾਲ, ਖੁਸ਼ਾਬ, ਐਤੂ ਨਜ਼ਦੀਕ ਹੈ, ਅੱਧਾ ਘੰਟਾ ਤਕਰੀਬਨ ਅੱਧਾ ਘੰਟਾ ਲੱਗਦਾ। ਫਿਰ ਵੀ ਦੋਸਤੋ ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਮੈਂ ਹਾਜ਼ਰ ਹਾਂ ਇਨਸ਼ਾਅੱਲਾ, ਕਿਸੇ ਵੀ ਕਿਸਮ ਦੀ ਜਾਨਵਰਾਂ ਦੇ ਮੁਤਲਕ, ਆਪਣੇ ਮੁਤਲਕ, ਹੋਰ ਵੀ ਜੇ ਮੈਂ ਕੁਝ ਜਿੰਨਾ ਕੁਝ ਮੈਂ ਜਾਣਦਾ ਹੋਇਆ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਬਾਕੀ ਦੋਸਤੋ ਲੈਣਾ ਦੇਣਾ ਮੁਕੱਦਰ ਹੈ, ਕੋਈ ਐਸੀ ਗੱਲ ਨਹੀਂ, ਕੋਈ ਟੈਨਸ਼ਨ ਨਹੀਂ। ਕੁਝ ਦੋਸਤਾਂ ਨੂੰ ਸਾਡੇ ਜਾਨਵਰਾਂ ਦੀ ਕੀਮਤਾਂ ਜ਼ਿਆਦਾ ਲੱਗਣ। ਦੋਸਤੋ ਜਾਨਵਰ ਦੀ ਕੀਮਤ ਹੁੰਦੀ ਹੈ ਸਾਡੇ ਘਰ ਦੇ ਨਹੀਂ ਨੇ, ਸਾਡਾ ਜ਼ਰਾ ਹੋਰ ਰੂਟੀਨ, ਅਸੀਂ ਜਿਹੜਾ ਜਾਨਵਰ ਸਾਨੂੰ ਪਸੰਦ ਆਉਂਦਾ ਅਸੀਂ ਲੈ ਲੈਂਦੇ ਹਾਂ। ਮੈਂ ਉੱਥੇ ਹੈ ਨਹੀਂ ਤਾਂ ਮੈਂ ਤੁਹਾਨੂੰ ਜਾਨਵਰ ਖੁਦ ਵਿਖਾਵਾਂ ਪਹਿਲੇ ਕਿ ਦੋਸਤੋ ਇਹ ਜਾਨਵਰ ਹੈ, ਜਿਸ ਬੰਦੇ ਨੂੰ ਕਿਤਨੇ ਦਾ ਪਸੰਦ ਹੈ ਉਤਨੇ ਦਾ ਲੈ ਲੈਂਦੇ ਹਾਂ। ਉਹ ਬੰਦਾ ਬਿਆਨ ਨਾ ਕਰੇ ਜਾਨਵਰ ਰੋਕ ਲਾ, ਲੇਕਿਨ ਉੱਥੇ ਅੱਜ ਹੋ ਰਹੀ ਨੇ ਇਸ ਤਰ੍ਹਾਂ ਨਹੀਂ ਦਿਖਾ ਸਕਦੇ, ਇਤਨੀ ਵੀਡੀਓ ਨਹੀਂ ਬਣਾ ਸਕਦੇ। ਉਹ ਘਰ ਲੈ ਆਉਂਦੇ ਨੇ ਜਾਨਵਰ, ਖਰੀਦ ਲੈਂਦੇ ਨੇ ਫਿਰ ਵੀ ਦਿੰਦੇ। ਅਤੇ ਦੋਸਤੋ ਜਿਹੜੇ ਲੋਕ, ਜਿਹੜੇ ਦੋਸਤ, ਜਿਹੜੇ ਭਾਈ ਵਿਜ਼ਿਟ ਕਰਨਾ ਚਾਹੁੰਦੇ ਹੋ ਸਾਡੇ ਫਾਰਮ ਦਾ, ਉਹ ਕਰ ਸਕਦੇ ਨੇ ਜਾ ਕੇ ਬਿਲਾ ਤਕੱਲਫ। ਅਤੇ ਇਨਸ਼ਾਅੱਲਾ ਦੋਸਤੋ ਤੁਹਾਡੇ ਨਾਲ ਗੱਪ ਸ਼ੱਪ ਲੱਗਦੀ ਰਹੇਗੀ ਹਰ ਮੌਜੂ 'ਤੇ। ਹੁਣ ਇਹ ਨਹੀਂ ਪਤਾ ਸਾਡੇ ਚੈਨਲ ਨੂੰ ਜਿਤਨੇ ਲੋਕ ਦੇਖ ਰਹੇ ਨੇ ਕਿਤਨੇ ਦੋਸਤ ਆਲਰੇਡੀ ਇਸ ਕੰਮ ਵਿੱਚ ਇਨਵੋਲਵ ਨੇ, ਜਾਂ ਕਿਤਨੇ ਦੋਸਤਾਂ ਦੇ ਫਾਰਮ ਨੇ, ਕਿਸ ਕਿਸਮ ਦੇ ਨੇ, ਕੀ ਕਰ ਰਹੇ ਨੇ। ਇਨਸ਼ਾਅੱਲਾ ਇਹਦੇ 'ਤੇ ਵੀ ਮੈਂ ਗੱਪ ਸ਼ੱਪ ਲਾਉਂਦਾ। ਜਿਹੜੇ ਦੋਸਤਾਂ ਮਾਲ ਡੰਗਰ ਰੱਖੇ ਹੈ, ਕਿਸ ਕੰਮ ਕਰ ਰਹੇ ਦੋਸਤੋ, ਕਮੈਂਟ ਜ਼ਰੂਰ ਕਰਿਓ। ਮੈਂ ਇਨਸ਼ਾਅੱਲਾ ਆਪਣਾ ਨੰਬਰ ਵੀ ਕਮੈਂਟ ਕਰਿਓ, ਠੀਕ ਹੈ, ਕਿ ਜਿਹੜਾ ਦੋਸਤ ਗਾਵਾਂ ਰੱਖੀਆਂ ਨੇ, ਕਿਸ ਇਲਾਕੇ ਤੋਂ ਵੇ, ਕਮੈਂਟ ਕਰਿਓ ਦੋਸਤੋ। ਇਨਸ਼ਾਅੱਲਾ ਰਾਬਤਾ ਰਵੇ ਤਾਂ ਇੱਕ ਦੂਜੇ ਕੋਲ ਮਾਲ ਮਾਲ ਲੈਂਦੇ ਰਹਿੰਦੇ ਰਹਾਂਗੇ, ਸ਼ੇਅਰ ਕਰਦੇ ਰਹਾਂਗੇ। ਕਿਸੇ ਨੇ ਗਾਵਾਂ ਰੱਖੀਆਂ ਹੁੰਦੀਆਂ, ਕਿਸੇ ਦਾ ਡੇਅਰੀ ਫਾਰਮ ਹੋਏਗਾ, ਕਿਸੇ ਦਾ ਕਰਾਚੀ 'ਚ, ਕਿਸੇ ਦਾ ਪਿੰਡੀ ਵਿੱਚ, ਜਿਸ ਫੀਲਡ 'ਚ ਕੋਈ ਵੰਡੇ ਦਾ ਕੰਮ ਕਰ ਰਿਹਾ, ਕੋਈ ਵੰਡਾ ਬਣਾ ਰਿਹਾ, ਠੀਕ ਹੈ, ਕਮੈਂਟ ਜ਼ਰੂਰ ਕਰਿਓ। ਵੀਡੀਓ ਅੱਛੀ ਲੱਗੇ ਜ਼ਰੂਰ ਲਾਈਕ ਕਰਿਓ ਦੋਸਤੋ, ਅਤੇ ਉਮੀਦ ਹੈ ਸਾਡੀਆਂ ਗੱਲਾਂ, ਸਾਡੇ ਜਾਨਵਰ ਚੈਨਲ ਤੁਹਾਨੂੰ ਜ਼ਰੂਰ ਅੱਛਾ ਲੱਗਿਆ ਹੋਵੇਗਾ। ਇਨਸ਼ਾਅੱਲਾ ਦੋਸਤੋ ਜਿਸ ਤਰ੍ਹਾਂ ਦਾ ਜਾਨਵਰ ਕੋ ਦੇ ਉਸ ਤਰ੍ਹਾਂ ਦਾ ਲਿਆ ਕੇ ਅਪਲੋਡ ਕਰਦੇ ਰਹਾਂਗੇ। ਤੁਸੀਂ ਦੱਸਣਾ, ਤੁਸਾਂ ਆਪਣੀ ਰਾਏ ਦੇਣੀ ਕਿ ਇਸ ਤਰ੍ਹਾਂ ਦੇ ਸਾਨੂੰ ਜਾਨਵਰ ਚਾਹੀਦੇ ਨੇ, ਠੀਕ ਹੈ ਦੋਸਤੋ, ਅਤੇ ਜਿਸ ਤਰ੍ਹਾਂ ਦਾ ਵੀ ਜਾਨਵਰ ਚਾਹੀਦਾ ਇਨਸ਼ਾਅੱਲਾ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਉਸ ਤਰ੍ਹਾਂ ਜਾਨਵਰ ਲੈ ਕੇ ਆਵਾਂਗੇ। ਬਾਕੀ ਦੋਸਤੋ ਗਿਲਾ ਸ਼ਿਕਵਾ ਤੁਹਾਡਾ ਬਣਦਾ ਨਹੀਂ, ਉਹਦੀ ਵਜ੍ਹਾ ਵੀਡੀਓ 'ਚ ਕੋਈ ਕਮੀ ਪੇਸ਼ੀ ਹੋਵੇ, ਵਡੇਰੇ ਬੰਦੇ ਨੇ, ਬਾਬੇ ਨੇ, ਅਤੇ ਉਹਨਾਂ ਵਾਸਤੇ ਇਹ ਵੀ ਬਹੁਤ ਹੈ। ਉਹ ਇਹ ਵੀ ਕਹਿੰਦੇ ਨੇ ਪੁੱਤਰ ਅਸੀਂ ਥੱਕੇ ਪਏ ਹਾਂ, ਸਾਡੇ ਕੋਲ ਨਹੀਂ ਹੁੰਦਾ। ਅਤੇ ਮੈਂ ਕਿਹਾ ਬਜ਼ੁਰਗੋ ਚਲਾਓ, ਜਿੰਨਾ ਚਿਰ ਚੱਲਦਾ 6 ਮਹੀਨੇ ਸਾਲ, ਇਨਸ਼ਾਅੱਲਾ ਮੈਂ ਵੀ ਆ ਜਾਂਦਾ। ਅਤੇ ਦੋਸਤੋ ਹਰ ਚੀਜ਼ ਦਾ ਇੱਕ ਉਮਰ ਦਾ ਤਕਾਜ਼ਾ ਹੈ। ਵਡੇਰੇ ਜਿਹੜੇ ਨਾ ਸਾਡੇ ਬਾਪ ਹੋਣ, ਸਾਡੇ ਚਾਚੇ ਬਾਬੇ ਹੋਣ, ਦੋਸਤੋ ਇਹਨਾਂ ਨਾਲ ਹੀ ਬਹਾਰਾਂ ਨੇ, ਇਹ ਬੈਠੇ ਵੀ ਲੱਖਾਂ ਦੇ ਜੇ। ਇਹਨਾਂ ਦੀ ਇੱਜ਼ਤ ਕਰੋ, ਇਹਨਾਂ ਦਾ ਇਹਤਰਾਮ ਕਰੋ, ਕੋਸ਼ਿਸ਼ ਕਰੋ। ਅਤੇ ਮਾਪਿਆਂ ਨਾਲ ਬਹਾਰਾਂ ਨੇ ਦੋਸਤੋ, ਅਤੇ ਇਹ ਸਾਡਾ ਹੀ ਸਰਮਾਇਆ ਜੇ। ਅਤੇ ਦੋਸਤੋ ਜਿਤਨਾ ਕੁ ਇਹ ਕਰ ਰਹੇ ਨੇ ਆਪਣੇ ਤੋਂ ਵੱਧ ਕਰ ਰਹੇ ਨੇ,
ਅੱਲਾ ਪਾਕ ਇਹਨਾਂ ਨੂੰ ਸਿਹਤ ਦੇ, ਅੱਲਾ ਪਾਕ ਇਹਨਾਂ ਨੂੰ ਜ਼ਿੰਦਗੀ ਕਰੇ। ਦੋਸਤੋ ਇਹਦੇ ਤੋਂ ਇਲਾਵਾ ਵੀ ਕਾਫੀ ਮਾਲ ਅਪਲੋਡ ਕਰਦੇ ਰਹਿੰਦੇ ਹਾਂ, ਉਹ ਵੀ ਵੇਖੋ, ਵਾਚ ਕਰੋ, ਚੈੱਕ ਕਰੋ। ਕੋਈ ਗੱਲ ਅੱਛੀ ਬੁਰੀ ਲੱਗੇ ਤਾਂ ਵੀ ਮੈਨੂੰ ਦੱਸ ਦਿਓ ਵਟਸਐਪ 'ਤੇ, ਇਮੋ 'ਤੇ। ਮੈਂ ਅੱਗੇ ਵੀ ਗੱਲ ਕਰ ਚੁੱਕਾ ਵਾਂ, ਮੇਰੀ ਗਲਤੀ ਮੈਂ ਇਹਨੇ ਦਰੁਸਤ ਕਰਨੀ ਹੈ। ਯਾਨੀ ਕਿ ਦੋਸਤੋ ਮੇਰੀ ਕੋਈ ਗਲਤੀ, ਮੈਂ ਉਹਨੂੰ ਸੁਧਾਰਨਾ, ਮੈਂ ਉਹਨੂੰ ਦਰੁਸਤ ਕਰਨਾ, ਉਹ ਮੇਰੇ ਨਾਲ ਗੱਲ ਕਰੋ, ਠੀਕ ਹੈ, ਅਤੇ ਹਰ ਚੀਜ਼ ਦਾ ਹੱਲ ਹੈ। ਅਤੇ ਦੋਸਤੋ ਕਮੈਂਟ ਜ਼ਰੂਰ ਕਰਿਓ, ਕਿਹੜਾ ਦੋਸਤ ਕਿਹੜੀ ਫੀਲਡ ਵਿੱਚ, ਕਿਸੇ ਵੱਛੇ ਰੱਖੇ ਨੇ, ਕਿਸੇ ਦਾ ਡੇਅਰੀ ਫਾਰਮ ਹੈ, ਕਿਸੇ ਦਾ ਦੁੱਧ ਦਾ ਕੰਮ ਹੈ, ਕੋਈ ਵਪਾਰ ਕਰਦਾ, ਕੋਈ ਮੰਡੀ 'ਚ ਮਾਲ ਵੇਚਦਾ, ਜਿਸ ਵੀ ਫੀਲਡ ਵਿੱਚ ਇਨਵਾਲਵ ਹੋ ਦੋਸਤੋ, ਥੱਲੇ ਕਮੈਂਟ ਜ਼ਰੂਰ ਕਰਿਓ। ਮੈਂ ਇਨਸ਼ਾਅੱਲਾ ਰਾਬਤਾ ਰਵਾਂਗਾ ਤੁਹਾਡੇ ਨਾਲ, ਅਤੇ ਇੱਕ ਦੂਸਰੇ ਨੂੰ ਦੇਖੋ, ਪਤਾ ਹੋਵੇ ਤਾਂ ਕਿ ਦੋਸਤ ਇਹ ਕੰਮ ਕਰ ਰਿਹਾ ਇਸ ਫੀਲਡ ਵਿੱਚ, ਉਹ ਇੱਕ ਦੂਸਰੇ ਦੀ ਹੈਲਪ ਹੋ ਸਕਦੀ ਹੈ। ਸ਼ਾਇਦ ਤੁਹਾਨੂੰ ਮੇਰੀ ਗੱਲ ਸ਼ਾਇਦ ਸਮਝ ਆ ਗਈ ਹੋਵੇ। ਦੇਖੋ ਦੋਸਤੋ, ਹਰ ਬੰਦਾ ਹਰ ਕੋਈ ਨਾ ਕੋਈ ਕੰਮ ਤਾਂ ਜ਼ਰੂਰ ਕਰ ਰਿਹਾ। ਹੁਣ ਇਸ ਚੈਨਲ ਨੂੰ ਤਕਰੀਬਨ ਬਹੁਤ ਸੇ ਲੋਕ ਦੇਖ ਰਹੇ ਨੇ, ਵਾਚ ਕਰ ਰਹੇ ਨੇ। ਕੋਸ਼ਿਸ਼ ਕਰੋ, ਸ਼ੇਅਰ ਕਰੋ ਤਾਂ ਕਿ ਦੂਸਰੇ ਲੋਕਾਂ ਤੱਕ ਵੀਡੀਓ ਜਾ ਸਕੇ। ਕਮੈਂਟ ਜ਼ਰੂਰ ਕਰਿਓ ਦੋਸਤੋ, ਜਿਹੜਾ ਵੀ ਕੰਮ ਕਰ ਰਹੇ ਹੋ, ਤੁਸੀਂ ਵੱਛੇ ਰੱਖੇ ਨੇ, ਤੁਸੀਂ ਵੱਛੀਆਂ ਪਾਲ ਕੇ ਵੇਚ ਰਹੇ ਹੋ, ਤੁਸੀਂ ਕੱਟੀਆਂ ਪਾਲ ਕੇ ਵੇਚ ਰਹੇ ਹੋ, ਤੁਸੀਂ ਵਪਾਰ ਕਰ ਰਹੇ ਹੋ, ਤੁਸੀਂ ਵਪਾਰ ਮੰਡੀਆਂ ਤੋਂ ਜਾਨਵਰ ਲੈ ਕੇ ਕਰ ਰਹੇ ਹੋ, ਜਾਂ ਤੁਸੀਂ ਮੰਡੀਆਂ ਜਾਨਵਰ ਵੇਚ ਰਹੇ ਹੋ, ਜਿਹੜਾ ਦੋਸਤ ਜਿਹੜੀ ਫੀਲਡ ਵਿੱਚ ਦੋਸਤੋ, ਥੱਲੇ ਕਮੈਂਟ ਜ਼ਰੂਰ ਕਰਿਓ ਕਿ ਮੈਂ ਇਹ ਕੰਮ ਕਰ ਰਿਹਾ। ਜਿੰਨੇ ਵੀ ਨੇ, ਮਸਲਨ ਇਹਦੇ 'ਚੋਂ 1100 ਸਬਸਕ੍ਰਾਈਬਰ ਨੇ, ਵਿਊਵਰਸ ਬਹੁਤ ਜ਼ਿਆਦਾ ਨੇ, ਠੀਕ ਹੈ। ਹਰ ਬੰਦਾ ਕੋਈ ਨਾ ਕੋਈ ਕੰਮ ਤਾਂ ਕਰ ਰਿਹਾ, ਕੋਈ ਬਾਹਰ ਹੈ, ਜ਼ਿਆਦਾਤਰ ਸਭ ਲੋਕ ਬਾਹਰ ਨੇ, ਲੇਕਿਨ ਪਾਕਿਸਤਾਨ ਵੀ ਕੋਈ ਨਾ ਕੋਈ ਕੰਮ ਕਰ ਰਹੇ ਨੇ। ਇਹ ਜਿੰਨੇ ਲੋਕ ਨੇ, ਸਭ ਨੇ ਜਾਨਵਰਾਂ ਦਾ ਸ਼ੌਕ ਰੱਖਦੇ ਨੇ ਜਾਂ ਜਾਨਵਰ ਰੱਖੇ ਨੇ, ਠੀਕ ਹੈ। ਇਹਦੇ 'ਚ ਇਹ ਵੀ ਇਨਫੋਰਮੇਸ਼ਨ ਲੈ ਕੇ ਇੱਕ ਦੂਸਰੇ ਤੋਂ ਸ਼ੇਅਰ ਕਰਦੇ ਰਹਾਂਗੇ। ਮਤਲਬ ਜਿਸ ਬੰਦੇ ਦਾ ਕੰਮ ਹੈ, ਜੈਸਾ ਕੰਮ ਹੈ, ਉਹ ਬੰਦਾ ਉਹ ਕੰਮ ਨੂੰ ਜਾਣਦਾ, ਜਿਸ ਬੰਦੇ ਦੀ ਫੀਲਡ ਹੈ, ਠੀਕ ਹੈ। ਹੁਣ ਸਾਡਾ ਕੰਮ ਹੈ ਮਾਲ ਲੈਣਾ, ਦੇਣਾ, ਜਾਨਵਰ ਆਪਣੇ ਵੀ ਮਾਲ ਡੰਗਰ ਰੱਖੇ ਆ, ਅਤੇ ਅਸੀਂ ਇਸ ਕੰਮ ਨੂੰ ਜਾਣਦੇ ਹਾਂ, ਸਮਝਦੇ ਹਾਂ, ਜਿਤਨਾ ਕੁਛ ਸਮਝ ਸਕੀਏ। ਹਰ ਬੰਦਾ ਕੋਸ਼ਿਸ਼ ਕਰਦਾ ਕਿ ਅੱਛੇ ਤੋਂ ਅੱਛਾ ਕਰ ਸਕਾਂ, ਕਿਉਂਕਿ ਹਰ ਬੰਦਾ ਫਾਇਦੇ ਵਾਸਤੇ ਕਰਦਾ। ਅਤੇ ਦੋਸਤੋ, ਬਾਬੇ ਹੋਰਾਂ ਚਵਾਈ ਬੋੜੀ ਲੰਮੀ ਕਰ ਦਿੱਤੀ ਸੀ। ਚਲੋ ਉਹ ਅਸਰ ਥਣ ਜਿਹੜੇ ਲੋਸ਼ ਉਹ ਥਣਾਂ 'ਚ ਪਈ ਸੀ, 2 ਦਿਨ ਹੋ ਗਏ ਸਨ ਵੈੜੀ ਸੂਈ, 2 ਵੀ ਨਹੀਂ ਬਲਕਿ ਦਿਹਾੜਤ ਦੀ ਹੋਈ ਸੀ ਵੈੜੀ ਸੂਈ ਸੀ। ਭਾਈ ਹੋਰਾਂ ਦੀ ਡਿਮਾਂਡ ਸੀ, ਯਾਰ ਵੀਡੀਓ ਬਣਾ ਕੇ ਟੋਰੋ, ਅਤੇ ਉਹ ਵੀਡੀਓ ਲੰਬੀ ਹੁੰਦੀ ਸੀ। ਉਹਨਾਂ ਐਂ ਨਹੀਂ ਕਿ ਚਲੋ ਕੱਟ ਲਈਏ, ਕੱਟ ਕੇ ਬਣਾ ਕੇ ਭੇਜ ਲਈਏ। ਮੋਬਾਈਲ ਛੋਟਾ ਸੀ, ਮੋਬਾਈਲ ਛੋਟਾ, ਉਹਨਾਂ ਕੋਲ ਕੋਈ ਕੈਮਰਾ ਨਹੀਂ ਦੋਸਤੋ, ਛੋਟਾ ਜਿਹਾ ਸੈਮਸੰਗ ਦਾ ਮੋਬਾਈਲ ਹੈ ਜਿਹਦੇ ਤੋਂ ਵੀਡੀਓ ਵਗੈਰਾ ਬਣਾਉਂਦੇ ਰਹਿੰਦੇ। ਅਤੇ ਅੱਲਾ ਪਾਕ ਇਹਨਾਂ ਦੀ ਜੀ ਜ਼ਿੰਦਗੀ ਕਰੇ ਨੇ, ਸਿਹਤ ਕਰੇ ਨੇ ਬਾਬਿਆਂ ਦੀ। ਇਸ ਤੋਂ ਇਲਾਵਾ ਦੋਸਤੋ, ਕੋਈ ਵੀ ਗੱਲਬਾਤ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ। ਆਪਣੇ ਚੈਨਲ ਮਵੇਸ਼ੀ ਮੰਡੀ ਟੀਵੀ ਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਸਾਡੀ ਮਜ਼ੀਦ ਵੀਡੀਓਜ਼ ਪਹੁੰਚਦੀਆਂ ਰਹਿਣ। ਮੈਂ ਇਨਸ਼ਾਅੱਲਾ ਦੋਸਤੋ, ਜਿਹੜੇ ਜਾਨਵਰ ਹੋਰ ਨੇ ਉਹਨਾਂ ਦੀ ਵੀਡੀਓ ਅਪਲੋਡ ਕਰਾਂਗਾ, 5-6 ਗਾਵਾਂ ਹੋਰ ਨੇ ਉਹਨਾਂ ਦੀ ਮੈਂ ਵੀਡੀਓ ਅਪਲੋਡ ਕਰਾਂਗਾ। ਦੋਸਤੋ ਤੁਸੀਂ ਵੇਖਿਓ, ਪਸੰਦ ਕਰਿਓ, ਜੇ ਕਿਸੇ ਦੋਸਤ ਨੂੰ ਕੋਈ ਜਾਨਵਰ ਪਸੰਦ ਆਇਆ ਕਮੈਂਟ ਜ਼ਰੂਰ ਕਰਿਓ ਕਿ ਇਹ ਫਲਾਣਾ ਜਾਨਵਰ ਇਤਨੇ ਦਾ ਲੈ ਦਿਓ, ਲੈ ਲਾਂਦੇ, ਬਿਆਨ ਨਾ ਕਰੋ ਦੇ, ਜਾਨਵਰ ਪ੍ਰਬੰਧ ਕਰ ਲਾਂਦੇ, ਆਪਣਾ ਆ ਕੇ ਲੈ ਜਾਇਓ ਜਾਂ ਅਸੀਂ ਭੇਜ ਦਿਆਂਗੇ। ਇਹਦੇ ਤੋਂ ਇਲਾਵਾ ਦੋਸਤੋ, 2 ਮੱਝਾਂ ਨੇ, ਇੱਕ ਝੋਟੀ, ਦੂਸਰਾ ਸੂਆ। ਦੋਸਤੋ VIP ਝੋਟੀ, ਇਨਸ਼ਾਅੱਲਾ ਮੈਂ ਜ਼ਰੂਰ ਵਿਖਾਵਾਂਗਾ ਤੁਹਾਨੂੰ, ਦਿਲ ਖੁਸ਼ ਹੋ ਜਾਏ ਤਾਂ ਰੂਹ ਖੁਸ਼ ਹੋ ਜਾਏ ਇਹਦੀ ਝੋਟੀ ਵੇਖ ਕੇ। ਗੁਜਰਾਤ ਵਿੱਚ ਦੋਸਤੋ ਝੋਟੀ ਖੱਲੀ, ਚੌਧਰੀ ਅੱਬਾਸ ਵੜੈਚ ਕੋਲ, ਉਹ ਵੀ ਤੁਹਾਨੂੰ ਵਿਖਾਵਾਂਗੇ ਜੀ, ਇਨਸ਼ਾਅੱਲਾ ਅਪਲੋਡ ਕਰਾਂਗੇ। ਦੋਸਤੋ ਦੋਸਤੋ ਲਾਈਕ ਜ਼ਰੂਰ ਵੀਡੀਓ ਕਰਿਆ ਕਰੋ, ਮਿਹਰਬਾਨੀ, ਤੁਹਾਡੀ ਹੌਸਲਾ ਅਫਜ਼ਾਈ ਹੋ ਜਾਂਦੀ। ਸਾਡੀ ਇਤਨੀ ਮਿਹਨਤ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ, ਅਪਲੋਡ ਕਰਦੇ ਹਾਂ, ਤੁਹਾਡਾ ਕੋਈ ਕੁਝ ਨਹੀਂ ਐਸੇ ਜਾਣ ਲੱਗਾ ਇਨਸ਼ਾਅੱਲਾ। ਠੀਕ ਹੈ ਦੋਸਤੋ, ਇਨਸ਼ਾਅੱਲਾ ਫਿਰ ਮਿਲਾਂਗੇ, ਫਿਰ ਮੁਲਾਕਾਤ ਹੋਈ ਦੀ, ਫਿਰ ਗੱਪ ਸ਼ੱਪ ਲਾਂਗੇ ਅਗਲੀ ਵੀਡੀਓ ਤੱਕ। ਦੋਸਤੋ ਮੈਂ ਇਜਾਜ਼ਤ ਚਾਹਾਂਗਾ, ਅੱਲਾ ਹਾਫਿਜ਼, ਆਪਣਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ, ਅਤੇ ਕਮੈਂਟ ਜ਼ਰੂਰ ਕਰਿਓ ਕਿਹੜਾ ਦੋਸਤ ਕਿਹੜੀ ਕਿਹੜੀ ਫੀਲਡ ਵਿੱਚ ਕੀ ਕਰ ਰਿਹਾ। ਠੀਕ ਹੈ ਦੋਸਤੋ, ਫਿਰ ਮੈਂ ਕਹਿਣਾ ਚਾਹਾਂਗਾ, ਵੀਡੀਓ ਲਾਈਕ ਕਰ ਛੱਡਿਓ ਦੋਸਤੋ।
ਅਤੇ ਵੈੜੀ ਅੱਲਾ ਪਾਕ ਮਾਲਕਾਂ ਨੂੰ ਨਸੀਬ ਕਰੇ, ਚੋਣੀ ਪੀਣੀ ਦੇ ਨੇ ਜੀ, ਚੁਗਣੀ ਦੇ ਨੇ ਜੀ। ਅੱਲਾ ਹਾਫਿਜ਼ ਜੀ, ਰੱਬ ਰਾਖਾ।